चूचे रखे उसे हजार वाट का बल्ब लाता वो सारे ही सड़ गए सवेरे भाजी इन्हें ग्लब्स बनाया तो अंगूठा उंजी खाली मैं क्या ये नहीं बनाया कहना इंज नहीं करना नाज़रीन आपके लिए खुशखबरी है कि टी टाइम का 500वां प्रोग्राम जो है उसकी हमने वो जो एक सेलिब्रेट करना है उसका हमने कर लिया है एहतमाम और इरादा तन वो जो कल मैंने शो में बताया था जो मेरे कजन आए हैं जिनके सुपुर्द हमने ये सारे इंतजाम करने हैं उनसे बातचीत हो गई है उन्होंने कहा है कि आप ऐसा करें चूंकि अगर 26 या 27 तारीख को आपका 500वां टी टाइम पूरा होता है तो ज्यादा अच्छा ये है कि क्योंकि वो आ रहा है जुमा हफ्ता एतवार में आ रहा है 26-27 शादियों के दिन पे तो वो फुल शादियों के डेज हैं जी है ना जी यानी फुल डेज के हैं शादी हैं बिल्कुल ठीक तो आप ऐसा करें 25 को एहतमामो तमामो कयाम कर ले 25 को ठीक है 25 को कयामो तो हम करें आप हमारे पास और 26 को एडिट करें और 27 जिस दिन 500वां एपिसोड पूरा हो उसी दिन वो अपलोड हो मस्तुरात ने जी उनका नाम है शेख सुफियान मस्तुरात कि अलमारूफ वो जेड़ा दा काम आ शादियां दे मस्तुरात दा ही काम आगा ओए अज दे ही हुंदे आ फैमिलीज मस्तुरात ब्राइडल लाजवाब कर दे ब्राइडल गलत गद दस के ना लाजवाब कर गूम ओ ग्रूम डूम अज दे आज आप नोटी मूड में लग रहे तो आओ मस्तुरात फैसला ने ये किया है सबसे पहले मैं आपको वो खराज तहसीन पेश करूंगा कि जो आप 27वें को अपलोड कर रहे हैं उस दिन हां देखिए ये अच्छा देखिए अगर हम देखिए मेरी बात सुने 500 एपिसोड 200 400 500 बंदा आ जाएगा 800 बंदा आ जाएगा ज्यादा बाकी हजारों लोग तो नहीं आ सकते हाँ जी तो वो उस दिन वो क्या देखेंगे तो उनको अपनी इस खुशी में शामिल करने के लिए वाह सर जी शामिल करने के लिए बेहतरीन तरीका ये है कि 25 को एक तो हॉल खाली है 2 घंटे 3 घंटे 4 घंटे एंजॉय करें खाएं पिए जो मर्जी करें 26 और 27 तक हमें एडिट का मार्जिन मिल जाएगा जी क्योंकि वो जाहिर बात है ड्रोन भी चलेगा कैमरे भी चलेंगे एक अच्छा इवेंट होगा और 1.5-2 घंटे का परफॉर्मेंस होगी उसमें तो वो 500वें वाले दिन अपलोड हो जाएगा ये रिक्वायरमेंट तो अभी जो आपके बात है वो ये है कि उन्होंने कहा है कि 25 तारीख और 2500 ही पर हेड जिसमें सुन लें जिसमें सुन लें जिसमें वन डिश चिकन कोरमा जी नान रोटी पतैता पटैटी यार पराठा चपाती चपाती पटाटा चपाती चिकन राइस सॉरी चिकन सालन चावल और साथ में यानी ड्राई चीजों के अलावा बूफे ड्राई मराद जैसे कबाब टिक्का इसके अलावा अच्छा उसमें उन्होंने कहा कि सारे इंतजाम LCD साउंड लाइट्स सिक्योरिटी वो जो सिक्योरिटी 10 गार्ड सिक्योरिटी के 8 से 10 गार्ड और वो ऐसा ऐसा जो लगता है आजकल सारा लाइटिंग सिस्टम साउंड सिस्टम हाँ वो सारा कुछ इसके अंदर ही कितने लोगों का रेंज होगा ये अभी हमने ऐलान कर दिया है अभी हम वहां पे 500 की सीटिंग है 500 बहुत खुली डूली बहुत अच्छे 500 कुर्सियों पे 500 कुर्सियों पे 500 भूंजे भी तो बैठ सकते हैं ना भूंजे वाला काम नहीं है 500 और वो ये नहीं है कभी ऐसे ऐसे करके ना
मतलब कहीं पे थोड़ा स्टेज की तरफ फेस करके और कहीं पे हाँ और अच्छा सिस्टम होगा जिसमें आप जाके फिर तुर भी सके, ठीक है, उसमें आपको पानी शानी ये वो और हल्का फुल्का निजाम और उसके बाद फिर सेंटर दरमियान में खाना, ठीक है ना, ये 500 500 ही टिकट है, हम शुक्र है 600 वाले जो उन्होंने थे। और एक और आपको बात बता दूं भाईजान, 2500 रुपया पर हेड, यार देखें आजकल नॉर्मल आप कहीं जाते हैं ना 2000 रुपया पर हेड है विदाउट इंटरटेनमेंट, कुछ भी नहीं, आप दो एक आधी रोटी खाते हैं ये चीजें खाते हैं। सर आप एक्सप्लेन ना करें, लोग आपसे बड़ा प्यार करते हैं, 2500 कुछ भी नहीं है लोग ये समझ नहीं। अच्छा उसमें ये है कि उन्होंने मुझे कहा है कि जो हमारा सिस्टम होता है ना उसमें ये होता है कि जो 10 साल से बड़े बच्चे है ना उनका उनकी पूरी टिकट लगती है, 5 साल से 10 साल के दरमियान जो उनकी हाफ टिकट लगेगी, जो 5 साल से भी छोटे हैं उनकी बिल्कुल 200-300 रुपया लगेगा उनका। मैं बताता हूं आपको, चिलेज के बच्चे इसके लिए लेके और 5 साल तक के लिए फ्री है, फ्री है। चलो चलो ठीक है, 5 से 10 के लिए हाफ, 10 से ऊपर के लिए 2500, 20 से ऊपर के लिए 3000, 30 से ऊपर के लिए 4000, 40 के ऊपर के लिए 5000, 50 के ऊपर के लिए 6000 और 70 के ऊपर के लिए दुआ मगफरत। नहीं नहीं नादरी ये चिल्ले दे बचे ले यार गल सुनी यार सारे मल्ले छोड़ा पौने 5-5 साल के बच्चे इकट्ठे करके लै गए सारे को 200-200 रुपये बारो पढ़ी जा रहे अंदर फ्री भेजी जा रहे हैं भाई जान। जीरो साइज से लेके 5 साल तक जीरो साइज होता है, जो छोटा बच्चा होता है उसका साइज जो जूती का शर्ट का जीरो साइज होता है। अच्छा जी ठीक, जीरो साइज से 5 साल तक फ्री, 5 से 10 हाफ, 10 से ऊपर सारे एक पूरा, ये सिस्टम। 10 साल तक हाफ कर लो ना, मेरे मुंडे 10 साल का छोटा, केड़ा छोटा फैजी उस्ताद जी मेरी बात सुने, 10 साल का हो गया पूरा, हाँ जी तो बस फिर 2500 उस्ताद जी मैं 2500 करना चाहूंगा यहाँ पे कि 2500 रुपये उन्होंने बताया है तो आप तो 2500 ना बताए साड़ियां दिहाड़ियां नहीं कटनियां बिचो, उसका भी मैंने एक बात की है, हर बात यह है खुली नंगी चिट्ठी होगी सही है, बेहतर है यार, हर बात नंगी चिट्ठी होनी चाहिए ताकि कुछ पता नहीं होना चाहिए। मैंने उनसे कहा तुमसे हुआ मुझे प्यार तो बोले चल झूठी, मैंने उनसे कहा कि क्या ऐसा हो सकता है कि हम ये हर मंथ किया करें, ठीक है ये शो किया करें, तो उसने कहा कि जी जो पहला शो है ना इसमें हो सकता है कि अगर 500 लोग आ गए फैमिलीज तो ये एक बैलेंस हो जाएगा, जितने पैसे हैं खाना शाना बड़ी LCD साउंड लाइट्स सिक्योरिटी हर चीज इसमें मैनेज हो जाएगी, अगर 500 से कम आए तो वो हमारा हम तो हमने तो मतलब पर हेड लेना है ना, तो वो पर हेड हो जाएगा लेकिन बारे सारे बाकी सारे खर्चे खुर्चे आपको पड़ेंगे। मैंने कहा नो टेंशन, यानी पल्ले से पड़ जाएंगे पल्ले से, हाँ तो कोई बात नहीं ऐसी तो, लेकिन ये कि जो बाद वाले हम दोबारा अगर तो अच्छा तजर्बा रहा तो हम एवरी मंथ किया करेंगे, सही है अच्छा, और जो हम एवरी मंथ किया करेंगे ना वो फिर खाने शाने वाला नहीं होगा, वो फिर 1 घंटे का जैसे एक एंटरटेनमेंट होती है वैसे होगी, हाइटी देंगे उसमें हाइटी छोटी बहुत बैठे बैठे आप पानी मंगवा लें कुछ चिप्स थोड़ी सी मंगवा लें इस तरह का होगा, जिस तरह आप लाइक थिएटर देखने जाते हैं इस तरह का सेटअप होगा वो 1 घंटे का, उसमें फिर हम पैसे तौर में कमाएंगे। सही बात सर, ये हम दाना फेंक रहे हैं, क्या है कि वो बंदा जरा 400 अगर हो जाते हैं 100 घट जाते हैं तो फिर पल्ले पैने है तो मैं फरा नहीं लगती बंद का, नहीं यार बिल्कुल डरो बिलकुल फिक्रमंद रहो यार, मैं पता वा बंदा बड़ा चंगा टेंशन लैनी, ठीक है जी नादरी। तो आपने ये जो आप जल्दी जल्दी आपने बुकिंग शुरू करवा देनी है, बुकिंग जो है वो शुरू होती है अब बुकिंग जो है वो आपने ईमेल करनी है, क्योंकि नंबर हमने सोचा था कि हम पहले नंबर दे दें वही जो हम लाइव वाला नंबर है, लेकिन उस नंबर पे एक ऑर्डर आना है, 37 ऑर्डर आने हैं, दूसरी बातें होनी है अच्छा, क्योंकि बहुत प्यार करते हैं लोग फिर कर लेते हैं, साढ़े थ्रू आने उन्हें तो टैक्स लगेगा 50% थ्रू वाला कोई नहीं आना, क्यों
वो थ्रू आउट बंद करते हैं। मेरे बीवी बच्चिया ने आना, मेरी अम्मी ने आना, मेरे सास सहुरे ने आना। सुसर मेरा सच फोत हो गया, मेरी सास ने आना। तू कहना सी उन्होंने इकती मस्त ने जाना। अच्छा जी, जो ईमेल है ना, एक मैं बताता हूँ आपको, ईमेल है मिस्टर सज्जाद जानी mrsajjadjani@gmail.com। इस पे आप सबसे ऊपर जो वो लिखते हैं ना उसका सब्जेक्ट, उसमें लिखिएगा कि टिकट बुकिंग। सही, टिकट बुकिंग। तो वो फिर अच्छा, कई लोग की कर दे, मैं कहता हूँ ना टिकट बुकिंग, उन्हें इन्होंने पता टिकट बुकिंग वाली इन्होंने पढ़नी है, उन बंदे ने होर काम है, उन्हें उत्ते लिखना टिकट बुकिंग। और नीचे आपने वो फिर बात करनी नहीं है कि जी हमने इतने लोग हैं और ये, और पैसों का क्या तरीका कार है, वो किस तरह है, एडवांस देने पैसे, क्योंकि देखिए मेरी बात सुने, अगर आप एडवांस देंगे 5-10 दिन में तो हमें पता चलेगा कि हम इतने बंदे उसको बोले। जी जी, तो इस तरह फिर हम सारा हिसाब उनकी ही होगी जिनके पैसे आ जाएं। बुकिंग यार एक मिनट, कहते एडवांस देने जो ना सही, एडवांस लेके कौन जिम्मेदार? इन्हें यकीन करना था, इन्हें भी नहीं कर लेकिन जो भी है यार। सर एक गल, वैसे ਅਸੀਂ 500 ਹੁਣ ਇਹ ਫੈਮਿਲੀਜ਼ ਡਿਸਾਈਡ ਕਰਨੀਆਂ ਜਾਂ ਓਵਰਸੀਜ਼ ਦਾ ਜਿਹੜਾ ਤੁਸੀਂ 500 ਟਿਕਟਾਂ, ਯਾਨੀ ਅਗਰ ਇੱਕ ਫੈਮਿਲੀ ਵਾਲਾ 10,000 ਰੁਪਏ ਦਿੰਦਾ, ਕਹਿੰਦਾ ਜੀ ਮੇਰੀ ਇੱਕ ਫੈਮਿਲੀ ਆ, ਵਾਈਫ ਮੈਂ ਨਾਲ ਮੇਰੀ ਭਾਈ ਜਾਂ ਸਿਸਟਰ ਜਾਂ ਮੇਰੀ ਵਾਲਦਾ ਕੋਈ ਵੀ, ਇਹ 5 ਟਿਕਟਾਂ ਮੇਰੀਆਂ, 4 ਮੇਰੀਆਂ, ਉਹ 4 ਹੀ ਗਿਣੀ ਜਾਣੀ, ਇੱਦਾਂ 500 ਕਰਨੀਆਂ। ਯਾਨੀ ਅਗਰ 100 ਫੈਮਿਲੀ ਹੁੰਦੀ ਤਾਂ 500 ਓਵਰਸੀਜ਼ ਨੂੰ ਖਾਸ ਰਹਿਤਾ ਕਿੰਨੇ ਪੈਸੇ? ਦੇਖੋ ਯਾਰ, ਉਹਨਾਂ ਨੇ 4-5 ਲੱਖ ਰੁਪਏ ਉੱਥੋਂ ਲਾ ਕੇ ਆਉਣਾ, ਸਹੀ ਤੇ ਗੱਲ, ਟਿਕਟਾਂ ਉਹਨਾਂ ਨੇ ਲਾ ਕੇ ਹੋਣੀਆਂ, ਉਹਨਾਂ ਨੇ ਮੱਬਾ ਚੋਣਾ, ਓਵਰਸੀਜ਼ ਵਾਸਤੇ 5,000 ਰੁਪਏ ਪਰ ਹੈਡ ਆ। ਸਰ ਜੀ ਕਸਮੇ, ਮੈਂ ਫਰੀਦ, ਮੈਨੇ ਅੱਜ ਤੱਕ ਆਪਣੀ ਫੈਮਿਲੀ ਸੇ, ਆਪਣੇ ਆਡੀਅੰਸ ਸੇ ਇਤਨੇ ਪਿਆਰ ਔਰ ਫਿਕਰ ਕਰਨੇ ਵਾਲਾ ਮੈਨੇ ਨਹੀਂ ਦੇਖਾ ਬੰਦਾ। देखो एक बंदा अगर ऑस्ट्रेलिया चो या अमेरिका चो या दुबई हो या कितों भी आंदा, ठीक है ना, तो एक तो पैसे ला के मुहब्बत चोना, सही गल, ਜਿੱਥੇ ਉਹਨੇ 3 ਲੱਖ ਦੀ ਟਿਕਟ ਲੈਣੀ ਹੈ ਉਹ ਕੀ 5,000 ਰੁਪਇਆ ਨਹੀਂ ਦੇ ਸਕਦਾ ਪਰ ਹੈਡ? ਮੇਰੀ ਅੱਖਾਂ ਵਿੱਚ ਪਾਣੀ ਆ ਗਿਆ ਯਾਰ, ਇਹ ਬਹੁਤ ਸਹੀ। ਠੀਕ ਹੈ ਜੀ, ਓਵਰਸੀਜ਼ ਨਹੀਂ, ਓਵਰਸੀਜ਼ ਦੇ ਵੀ ਉਨੇ ਹੀ ਨੇ ਪੈਸੇ, ਲੇਕਿਨ ਓਵਰਸੀਜ਼ ਨੂੰ ਅਸੀਂ ਖਾਸ, ਓਵਰਸੀਜ਼ ਜਿਹੜੇ ਹੋਣੇ ਨੇ ਨਾ, ਮੇਰੀ ਗੱਲ ਸੁਣ ਲਓ, ਜਿਹੜੇ ਇੱਥੇ ਦੇ ਬੰਦੇ ਨੇ ਨਾ, ਉਹ ਸਾਰੇ ਮੈਂ ਉਹਨਾਂ ਵੱਲੋਂ ਵੀ ਗੱਲ ਕਰ ਰਿਹਾ, ਉਹ ਸਾਡੇ ਸਾਰਿਆਂ ਦੇ ਗੈਸਟ ਹੋਣੇ ਨੇ, ਇਹ ਜ਼ਿਹਨ 'ਚ ਰੱਖਣਾ। ਕਿਉਂਕਿ ਤੁਸੀਂ ਅਗਰ ਫੈਸਲਾਬਾਦ ਹੋ, ਲਾਹੌਰੋਂ ਜਾਂ ਸਰਗੋਧਿਓਂ ਜਾਂ ਮੁਲਤਾਨੋ ਜਾਂ ਕਿਤੋਂ ਇੱਥੋਂ ਆਉਂਦੇ ਹੋ ਨਾ, ਤੇ ਤੁਸੀਂ ਉਹਨਾਂ ਨੇ ਉੱਥੋਂ ਆਉਣਾ, ਉਹਨਾਂ ਦਾ ਹਿਸਾਬ ਲਾਓ ਜੀ, ਬਿਲਕੁਲ ਸਮਝ ਆ ਰਹੀ। ਔਰ ਮੈਂ ਤੁਹਾਨੂੰ ਇੱਕ ਹੋਰ ਓਵਰਸੀਜ਼ ਦਾ ਦੱਸਾਂ, ਓਵਰਸੀਜ਼ ਜਦੋਂ ਆਉਂਦਾ ਨਾ, ਸਭ ਤੋਂ ਵੱਡੀ ਉਹਨੂੰ ਟੈਨਸ਼ਨ ਕੀ ਹੁੰਦੀ ਹੈ, ਉਹਨੂੰ ਹਰ ਬੰਦਾ ਨਾ ਡਾਲ, ਉਹਨੂੰ ਓਵਰਸੀਜ਼ ਨਹੀਂ ਬੰਦਾ ਨਹੀਂ ਨਜ਼ਰ ਆ ਰਿਹਾ ਹੁੰਦਾ, ਉਹਨੂੰ ਡਾਲਰ ਨਜ਼ਰ ਆ ਰਹੇ ਹੁੰਦੇ। ਇਹ ਬੜੀ ਵੱਡੀ ਇਹਨਾਂ ਵਿਚਾਰਿਆਂ ਦੀ ਇੱਕ ਬਦਕਿਸਮਤੀ ਹੈ, ਮਤਲਬ ਕਿ ਬਾਹਰ ਨਿਕਲ ਕੇ ਨਾ ਤੇ ਬਹੁਤ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਬਾਹਰੋਂ ਆਇਆ, ਠੀਕ ਹੈ, ਤੇ ਹਰ ਰੇਡੀਓ ਵਾਲੇ ਨੇ ਵੀ ਕਹਿ ਦੇਣਾ, ਵਾਹ ਤੁਸੀਂ ਤਾਂ $1 ਦੇਣਾ ਤੁਸੀਂ, ਯਾਨੀ ਉਹਨਾਂ ਨੂੰ ਇਹ ਇੱਕ ਲਹਿਦਾ ਹੀ ਅਜ਼ਾਬ ਵਿਚਾਰਿਆਂ ਨੂੰ ਇੱਥੇ ਜ਼ਿੰਦਗੀ 'ਚ ਪਿਆ ਹੁੰਦਾ। ਮੈਂ ਸਹੀ ਗੱਲ ਆ, ਰਜ਼ਾ ਆਇਆ ਨਾ ਤੇ ਅਸੀਂ ਚਲੇ ਗਏ ਜਗ੍ਹਾ ਤੇ ਨਾ, ਬੀਬੀ ਪਾਕ ਦਾਮਨ ਚਲੇ ਗਏ, ਕਹਿੰਦਾ ਮੈਂ ਕਿਹਾ ਚਲੋ, ਹੁਣ ਉੱਥੇ ਗਾਰਡ ਖੜੇ ਬਾਹਰ, ਤੇ ਮੈਨੂੰ ਨਹੀਂ ਪਤਾ ਵੀ ਇਹ ਗੇਮ ਹੁੰਦੀ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਦੋਸਤ ਮੇਰਾ UK 'ਚੋਂ ਹੈ, ਕਹਿੰਦਾ ਆਹ ਵੇ ਤੇ ਪਾਉਂਡ ਹੋਣੇ ਆ। ਕਸਮ ਵਾਲੀ ਗੱਲ, ਉਹ ਹਾਲੇ ਤੱਕ ਮੈਨੂੰ ਛੇੜਦਾ, ਕਹਿੰਦਾ ਪਾਉਂਡਾਂ ਦੇ ਦਰਸ਼ਨ ਹੀ ਕਰਾ ਦਿਓ, ਉਹ ਗਾਰਡ ਕਹਿ ਰਿਹਾ ਬਾਹਰ, ਤੇ ਉਹ ਅਰਦਾਸਾ ਮੈਨੂੰ ਹਾਲੇ ਤੱਕ ਛੇੜਦਾ, ਕਹਿੰਦਾ ਉਹ ਮੈਨੂੰ ਰੋਕ। ਫਿਰ ਉਹਨੇ ਮੈਨੂੰ ਕਿਹਾ, ਉਹਨੇ ਕਿਹਾ ਕਦੀ ਮੈਂ ਤੇਰੇ ਨਾਲ ਫਿਰਦਾ ਵਾਂ, ਤੂੰ ਕਿਸੇ ਨੇ ਇਹ ਨਹੀਂ ਕਹਿਣਾ ਕਿ ਬੰਦਾ UK 'ਚੋਂ ਹੈ। ਸਰਕਾਰ ਤੁਸੀਂ 5 ਡਾਲਰ ਦੇਣੇ, ਤੁਸੀਂ ਤੁਹਾਡੀ ਕਿਹੜਾ? ਚਲੋ ਜੀ, ਓਵਰਸੀਜ਼ ਦੀਆਂ ਤਰੀਫਾਂ ਕਰਨ ਦੇ, ਤਰੀਫਾਂ ਨਹੀਂ ਮੈਂ ਕਰਨ ਦੇ, ਮੈਂ ਉਹਨਾਂ ਦੇ ਦੁੱਖ ਸ਼ੇਅਰ ਕਰ ਰਿਹਾ, ਤਰੀਫਾਂ ਨਹੀਂ ਕਰ ਰਿਹਾ, ਓਵਰਸੀਜ਼ ਦੀ ਦੁੱਖ ਸ਼ੇਅਰ ਕਰਨ ਦੇ, ਰੱਬ ਖੈਰ ਹੀ ਕਰੇ ਫਰੀਦ। ਯਾਰ ਦੇਖੋ ਮੇਰੀ ਗੱਲ ਸੁਣੋ, ਮੈਂ ਜਦੋਂ ਛੋਟਾ ਹੁੰਦਾ ਸੀ, ਮੇਰਾ ਇੱਕ ਪੁੱਠਾ ਨਾਂ ਸੀ ਪੋਟੂ, ਨਹੀਂ ਮੈਂ ਤੇ, ਮੈਨੂੰ ਜਦੋਂ 2 ਰੁਪਏ ਰੋਜ਼ ਦੇ ਮਿਲਦੇ ਸੀ, ਮੈਂ ਉਦੋਂ ਵੀ ਸ਼ਾਹ ਖਰਚ ਸੀ,
मिस्टर सजाद जानी एट द रेट जीमेल डॉट कॉम थले लिखा भी आ रहा ठीक है जी उपर तुसी सब तो लिखना फोर सबजैक्ट लिखना फोर टिकट बुकिंग या बुकिंग टिकट ठीक है जी ते तुसी बुकिंग करवानी है ते जिन्ने भी बंदे होए और अपना आई डी कार्ड देना तुसी कोई फैमिली दे एक मेंबर ने अपना आई डी कार्ड देना उहदा नंबर देना ते ताकि असी जदों उत्थे खड़े होईए ते तुसी आई डी कार्ड असी देखिए ते सानूं पता होवे कि इस बंदे दीआं चार टिकटां ने पंज तुसी सिर्फ आई डी कार्ड दसना ਅਸੀਂ ਅੱਗੋਂ ਆਪੇ ਦੱਸ ਦੇਣਾ ਕਿ ਭਾਈ ਚਾਰ ਬੰਦੇ ਨੇ ਪੰਜ ਬੰਦੇ ਨੇ ਪੇ ਫਾਰਮ ਨਾਲੇ ਰਜਿਸਟਰੀ ਦੀ ਕਾਪੀ ਵੀ ਸਾਡੇ ਹਾਂ ਕਿਸੇ ਮਕਾਨ ਦੀ ਰਜਿਸਟਰੀ ਦੀ ਕਾਪੀ ਲੈ ਕੇ ਆਉਣੀ ਹੈ ਠੀਕ ਹੈ ਜਿਹੜਾ ਮੋਬਾਈਲ ਆ ਉਹਦਾ ਈ ਐਮ ਆਈ ਨੰਬਰ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹਾਂਜੀ ਉਹ ਜ਼ਰੂਰ ਉਹ ਐਮ ਆਰ ਸਜਾਦ ਤੇ ਕਹਿਣ ਡੇ ਮੈਨੂੰ ਗੇੜਾ ਲੱਗਣ ਡੇ ਮੈਨੂੰ ਤਾਂ ਕਸਰ ਨਾਲ ਗੇੜਾ ਹੀ ਆ ਐਮ ਆਰ ਸਜਾਦ ਸਹੀ ਮੈਨੂੰ ਯਾਦ ਆ ਕਹਿੰਦੇ ਘੋਟੂ ਕਹਿੰਦੇ ਸੀ ਨਾ ਮੈਨੂੰ ਉਸਤਾਜੀ ਬਚਪਨ ਜਿਹੜਾ ਛਿੰਦਾ ਕਹਿੰਦੇ ਸੀਗੇ ਛਿੰਦਾ ਕਹਿੰਦੇ ਛਿੰਦਾ ਮਹਿੰਗਾ ਛਿੰਦਾ ਮਹਿੰਗਾ ਕਹਿੰਦੇ ਸੀ ਜਿਹੜਾ ਨਯਾਬ ਪੁੱਤਰ ਕੋਈ ਸੱਤਾਂ ਭੈਣਾਂ ਤੋਂ ਬਾਅਦ ਹੋਇਆ ਉਹਨੂੰ ਕਹਿੰਦੇ ਸੀ ਛਿੰਦਾ ਮਹਿੰਗਾ ਪੁੱਤਰ ਮੈਂ ਸਹੀ ਚਾਰ ਸਿਸਟਰਾਂ ਤੋਂ ਬਾਅਦ ਆਇਆ ਸੀ ਛਿੰਦਾ ਮੈਨੂੰ ਕਹਿੰਦੇ ਸੀ ਮੇਰੇ ਨਾਲ ਪੱਗ ਵਾਲ ਵੀ ਸੀਗਾ ਪੱਗ ਵਾਲ ਚਾਰ ਵਿਆਹਾਂ ਤੋਂ ਬਾਅਦ ਹੋਇਆ ਕਿਹੜਾ ਸੀ ਪੱਗ ਵਾਲ ਮੇਰੇ ਸਹੀ ਪੱਗ ਵਾਲ ਹੁੰਦਾ ਸੀ ਇੱਥੇ ਕਰਕੇ ਹੁੰਦਾ ਇਹੋ ਜਿਹੇ ਵੀ ਹੋਣਾ ਅਗਲਾ ਠੀਕ ਹੈ ਉਹ ਨਾ ਇੰਜ ਖੜਾ ਹੀ ਰਹਿੰਦਾ ਸੀਗਾ ਠੀਕ ਉਹ ਪੱਗ ਵਾਲ ਉਹਨੂੰ ਕਹਿੰਦੇ ₹2500 ਪਰ ਹੈਡ 10 ਸਾਲ ਤੋਂ ਉੱਤੇ ਬੱਚੇ ਦੀ ਪੂਰੀ ਟਿਕਟ 5 ਤੋਂ 10 ਸਾਲ ਦੀ ਹਾਫ 5 ਸਾਲ ਤੋਂ ਥੱਲੇ ਮੁਫ਼ਤ ਠੀਕ ਹੈ ਜੀ ਡੇਟ ਜਿਹੜੀ ਆ 50 ਉਹ 90% ਕਿਉਂਕਿ ਜਾਂ 50 ਆ ਇੱਕ ਡੇਟ ਉਹਨਾਂ ਕੋਲ ਫਰੀ ਉਸ ਤੋਂ ਬਾਅਦ 31 ਆ ਅਕਤੂਬਰ ਦੀ 30-31 ਜਾਂ 25 ਲੇਕਿਨ ਸਾਡਾ ਜ਼ਿਆਦਾਤਰ 25 ਵਾਲਾ ਸਿਲਸਿਲਾ ਚੱਲ ਰਿਹਾ ਲੇਕਿਨ ਉਸਤਾਦ ਜੀ ਮੈਂ ਉਹੀ ਗੱਲ ਕਰਨ ਡਿਆ ਫੈਮਲੀਆਂ ਜਿਹੜੀਆਂ ਆਉਣਗੀਆਂ ਜਿਹੜੇ ਕਾਫੀ ਮੇਲ ਵੀ ਹੈਗੇ ਨੇ ਬੰਦੇ ਜਿਹੜੇ ਕਹਿੰਦੇ ਨੇ ਉਹਨਾਂ ਨੇ ਵੀ ਆਉਣਾ ਹੈਗਾ ਤੇ ਮੈਂ ਕਹਿੰਦਾ ਅਸੀਂ ਇਹ ਸ਼ਰਤ ਹੈ ਕਿ ਫੈਮਲੀ ਦੇ ਨਾਲ ਹੀ ਆਉਣਾ ਕਿ ਇਕੱਲਾ ਬੰਦੇ ਵੀ ਆ ਸਕਦੇ ਨੇ ਬੰਦੇ ਉਹਦੇ ਮੈਂ ਤਾਂ ਦੱਸ ਦਿੰਦਾ ਸਰ ਗੱਲ ਇਹ ਹੈ ਮੈਂ ਉਹਦੇ ਨਾਲ ਵੀ ਗੱਲ ਕੀਤੀ ਹੈ ਉਹਨੇ ਕਿਹਾ ਭਾਈ ਜਾਨ ਜਦੋਂ ਫੈਮਲੀਆਂ ਤੇ ਫੈਮਲੀਆਂ ਅਗਰ ਉਪਰੀਆਂ ਵੀ ਨੇ ਨਾ ਮਤਲਬ ਮੇਰੀ ਫੈਮਲੀ ਆ ਮੇਰੀ ਬੇਗਮ ਨਾਲ ਆ ਮੇਰੀ ਸਿਸਟਰ ਨਾਲ ਆ ਮਾਂ ਨਾਲ ਆ ਇੱਕ ਮਿਸਾਲ ਆ ਤੁਹਾਡੀ ਵੀ ਆ ਤੇ ਮੈਂ ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਹਰਾਮਜ਼ਦ ਕਿਉਂਕਿ ਮੇਰੀਆਂ ਵੀ ਨਾਲ ਨੇ ਤੇ ਮੈਂ ਨਹੀਂ ਕਰਾਂਗਾ ਇੱਕ ਮਿਸਾਲ ਆ ਕੋਈ ਅਗਰ ਠੀਕ ਹੈ ਉਹਦੇ 'ਚ ਇੱਕ ਠੀਕ ਰਹਿੰਦਾ ਸਿਲਸਿਲਾ ਲਿਮਿਟੇਸ਼ਨ ਰਹਿੰਦੀ ਹੈ ਨਾਲੇ ਜਿਹੜਾ ਬੰਦਾ ਫੈਮਲੀ ਨਾਲ ਆਇਆ ਉਹਨੂੰ ਪਤਾ ਕਿ ਯਾਰ ਮੈਂ ਆਪਣੀ ਮੇਰੀਆਂ ਇੱਜ਼ਤਾਂ ਮੇਰੇ ਨਾਲ ਨੇ ਜਿੱਦਾਂ ਉਹ ਇੱਜ਼ਤਾਂ ਉੱਦਾਂ ਇਸਦਾ ਉੱਦਾਂ ਹੀ ਉਹ ਵੀ ਇੱਜ਼ਤਾਂ ਨੇ ਜਦੋਂ ਅਸੀਂ ਇੰਟਰ ਕਰ ਲੈਣਾ ਨਾ ਵਿੱਚ ਨੋ ਡਾਊਟ ਬੜੇ ਬੜੇ ਅੱਛੇ ਬੜੇ ਬੜੇ ਇੱਜ਼ਤਦਾਰ ਲੋਕ ਨੇ ਇਹ ਨਹੀਂ ਤੁਸੀਂ ਸਮਝਣਾ ਇਸ ਗੱਲ ਨੂੰ ਕਿ ਅਸੀਂ ਤੁਹਾਨੂੰ ਸਮਝਦੇ ਕਿ ਤੁਸੀਂ ਸਹੀ ਨਹੀਂ ਲੇਕਿਨ ਕਿਤੇ ਕੋਈ ਚਾਂਸ ਯਾਰ ਮੈਂ ਕਹਿੰਦਾ ਕਿ ਇਹ ਨਾ ਹੋਵੇ ਕਿ ਲਓ ਜੀ ਆ ਕੋਈ ਇੱਕ ਦੋ ਬੰਦੇ ਐਸੇ ਫਿਰ ਉਹ ਕਹਿ ਰਿਹਾ ਸੀ ਕਿ ਯਾਰ ਇਹ ਸਾਡੇ ਲਈ ਮੈਨੇਜ ਕਰਨਾ ਮੁਸ਼ਕਿਲ ਹੋ ਜਾਣਾ ਜਾਂ ਤਾਂ ਅਸੀਂ ਲਹਿਦਾ ਲਹਿਦਾ ਕੁਰਸੀਆਂ ਕਰੀਏ ਜਾਂ ਅਸੀਂ ਲਹਿਦਾ ਲਹਿਦਾ ਸਿਸਟਮ ਰੱਖੀਏ ਖਾਣੇ ਦੇ ਵਿੱਚ ਵੀ ਅਸੀਂ ਖਾਣਾ ਖੋਲਦੇ ਹਾਂ ਤੇ ਵਿੱਚ ਹੀ ਫਿਰ ਅਸੀਂ ਯਾਨੀ ਸਾਨੂੰ ਬਹੁਤ ਜ਼ਿਆਦਾ ਵਾਧੇ ਘਾਟੇ ਕਰਨੇ ਪੈ ਜਾਣੇ ਜਿਹੜਾ ਸ਼ਾਦੀਆਂ ਨੇ ਉਹ ਸਾਰੇ ਰਿਸ਼ਤੇਦਾਰ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਸਾਰੇ ਸਾਡੇ ਰਿਸ਼ਤੇਦਾਰ ਨੇ ਠੀਕ ਹੈ ਨਾ ਹੁਣ ਨੰਗ ਦੇਖੋ ਹੋਰ ਭਾਜੀ ਕੀ ਹਾਲ ਆ ਵੀ ਕਹਿੰਦਾ ਭਾਜੀ ਸੁਣਾ ਕੀ ਹਾਲ ਮਤਲਬ ਇਹ ਹੋਰ ਭਾਜੀ ਦਾ ਕੀ ਹਾਲ ਆ ਫਲਾਣੇ ਦਾ ਕੀ ਉਹ ਆਪਸ 'ਚ ਇੱਦਾਂ ਮਾਹੌਲ ਹੁੰਦਾ ਸਾਡਾ ਸਾਰਾ ਹੀ ਇੱਕ ਮਤਲਬ ਕਿ ਰਿਸ਼ਤੇਦਾਰੀ ਤਾਂ ਇੰਨਾ ਹੋਣੀ ਡਿਫਰੈਂਟ ਲੋਕ ਆ ਲੇਕਿਨ ਇੱਥੇ ਇਹ ਥੋੜੀ ਜਿਹੀ ਪ੍ਰੋਬਲਮ ਆ ਸਰ ਤੁਹਾਡੀ ਮਿਹਰਬਾਨੀ ਆ ਲੇਕਿਨ ਇਹ ਆਪਸ਼ਨ ਹੈਗਾ ਹਲੇ ਆਪਸ਼ਨ ਹੈਗਾ ਕਿ ਹੋ ਸਕਦਾ ਸੀ ਕੋਈ 2-4 ਦਿਨ 5 ਦਿਨ ਦੇ ਵਿੱਚ ਅਸੀਂ ਤੁਹਾਨੂੰ ਗੋ ਐਡ ਦੇ ਦਈਏ ਕਿ ਠੀਕ ਆ ਭਾਈ ਤੁਸੀਂ ਇਹ ਕਰ ਲਓ ਰਹੀ ਤਾਂ ਆਪਸ਼ਨ ਕਹਿ ਰਹੀ ਉਹ ਮੈਨੂੰ ਫਿਲਮ ਹੀ ਲੱਗਣ ਦੀ ਉਹਨਾਂ ਦਾ ਕਜ਼ਨ ਹੈਗਾ ਫਿਲਮ ਹੀ ਤੈਨੂੰ ਨਹੀਂ ਪਤਾ ਉਸਾ ਜੀ ਉਹਨਾਂ ਦਾ ਵੀ ਕੋਈ ਕਾਰੋਬਾਰ ਹੀ ਹੋਣੇ ਨੇ ਜਿਵੇਂ ਤੁਸੀਂ ਚਾਰ ਦਾ ਕੀਤਾ ਚਾਹੇ ਸ਼ੈਂਪੂ ਉਹਦਾ ਇਹੀ ਕਾਰੋਬਾਰ ਆ ਕਜ਼ਨ ਦਾ ਕਜ਼ਨ ਦਾ ਇਹੀ ਕਾਰੋਬਾਰ ਆ ਮਾਰ ਕੀ ਆ ਉਹਦੀ ਕਹਿੰਦੇ ਮਾਰ ਕੀ ਆ ਕਜ਼ਨ ਦੀ ਮਾਰ ਕੀ ਆ ਯਾਰ ਯਾਨੀ 1,00,000 ਰੁਪਈਆ ਨਾ ਵਿੱਚ ਮਾਰ ਕੀ ਨਹੀਂ ਨਹੀਂ ਉਹ ਮੇਰਾ ਯਾਰ ਆ ਮੇਰਾ ਭਰਾ ਵਾ ਉਹਨੇ ਯਕੀਨ ਕਰ ਉਹਨੇ ਕਿਹਾ ਉਸਤਾਦ ਜੀ ਤੁਸੀਂ ਟੈਨਸ਼ਨ ਨਹੀਂ ਲੈ ਬਸ ਫਿਰ ਜਦੋਂ ਉਹਨੇ ਕਹਿ ਤਾ ਫਿਰ ਗੇੜਾ ਹੀ ਉਹਨੇ ਕਿਹਾ ਟੈਨਸ਼ਨ ਤੁਸੀਂ ਨਹੀਂ ਲੈਣੀ ਮੈਂ ਲੈਣੀ ਜਿੰਨੀ ਵੀ ਲੈਣੀ ਨਹੀਂ ਬੰਦਾ ਅੱਛਾ ਵਾ ਮੈਂ ਮਿਲਿਆ ਉਹਨਾਂ ਨੂੰ ਬਗੈਰ ਤੋਂ ਤੁਹਾਨੂੰ ਹਰ ਚੌਥੇ ਦਿਨ ਫੋਨ ਕਰਦਾ ਖਾਣ ਨੂੰ ਜਦੋਂ ਉਹਦੇ ਕੋਲ ਖਾਣਾ ਵੱਧ ਜਾਂਦਾ ਨਾ ਜਿਹੜੇ ਥੜ ਸਾਰਾ ਇਹਨਾਂ ਨੂੰ ਕਸਮੇ ਭੇਜਦਾ ਉਹ ਕੰਮ ਨਹੀਂ
जेनुइन ताजा खाना हों में गल पुछी मैं यार तू खाना भेजदा वा ये नजायज तो नहीं कि मतलब किसी का खाना उन्हें तेन पेमेंट की कहना नहीं भैन असं पर हेड करी दा असि खाना भावे सौ बंदे का बना लीए मैं ये गल पुछी सी कहना एक बंद ने गल की कि जी सौ बंदा आना सी सौ बंदे का पर हेड मुक लिया असी खाना बनाई दा 110-15-20 बंदे का 30 बंदे का क्योंकि बंदे कभी वध जांदे असी 150 का बनाया एक मिसाल आ या उन्होंने बंदे 80 आए ने किस टाइम इस तरह होंगे किस टाइम 100 का 125 हो जाता किस टाइम 100 के 80 भी रह जाते जिन्हें 80 रह जाते असी 20 बंदे का उन्होंने खाना नाल देईदा उन्हों का 100 पूरा करीदा बाकी असी जिन्हों मर्जी देिए ना दे उन्होंने को पर हेड असी ले लिया इस तो कोई रौला नहीं गा इस तो अज आया वे कि खाना लैके आया हम रात को कह रहे मैं मटन भेजा सामने तो शादी अगो सीजन हो गया शादियां शुरू डेली मैं मोहलो आ जा करी इस किस्म के खाने आया कर जी मेरा दम पुख्त खाने दिल करता मैं जिंदगी च नहीं कहते करता दम पुख्त जमीन च दबी जमीन च बकरा दब के चोल पा के उत्ते मिट्टी पा दी वाला पलियों कभी खाता मैं कदे भी नहीं खादा नहीं नहीं दम पुख्त भी खवा दांगे तुहानू साजी ओ मैनूं खवा दिओ मेरी ख्वाहिश खवा दांगे अच्छा शादी हाल दे मगर किराए ते मकान लभण दे आ वी नाल ही इत्थों नहीं शादी हाल दे मगर किराए लैके तू तू इट कड्डन दे आ विच कहंदे हाल दे मगर घर ले आ ते ओ पारा हड्डो नूं कहंदे फिर साडे चार पारा हड्ड पा ली आहो साजी पता की गल है ए कदर कुदर नहीं करदे सब तों पहले नंबर ते फैमिली दा डिस्काउंट होणा चाहीदा मेरी फैमिली आणी पैसा कोई नहीं लेणा मैं ਸਿੱਧੀ ਸਾਫ ਗੱਲ ਯਾਰ ਉਹਨੇ ਕਹਿ ਦਿੱਤਾ ਵਾ ਫੈਸਲ ਸਾਹਿਬ ਤੁਸੀਂ ਆਪਣੀ ਫੈਮਿਲੀ ਕਦੋਂ ਗਿਣਦੇ ਸਖਤ ਆਰਡਰ ਜਾਰੀ ਉਮਰ ਕੀ ਹੈ ਉਹਨਾਂ ਦੀ ਇਹੋ ਢਾਈ ਢਾਈ ਦਿਨ ਤੱਕ मेरे दो बच्चे ने ना दोनों एक बेटी एक बेटा ढाई साल का बेटा चलो फायदे करना भाभी का 500 कट दे देना 2000 हो गए शहीद हो गए बेगम बुला के कंट्रीब्यूट जिदा उन्होंने किया ਸਿਰਫ 2500 ਰੁਪਏ ਭਾਬੀ ਮੇਰੀ ਭਾਬੀ ਇੰਨੀ ਫੈਨ ਉਹਨੇ ਬਾਅਦ ਉਹਨੇ ਵਧਵਾਈ ਦੇਣੀ ਪੈਸੇ ਘਟਣੇ ਫਿਰ ਪਤਾ ਕੀ ਗੱਲ ਜਿਹਦੇ ਕੋਲ ਨਹੀਂ ਗੁੰਜਾਇਸ਼ ਹੈ ਉਹ ਨਾ ਦੇਵੇ ਉਂਝੀ ਆ ਜਾਵੇ ਸਿਰ ਮੱਥੇ ਦੇ ਹਾਂਜੀ ਇਹਦਾ ਛੋਟਾ ਭਰਾ ਚਾਲਤੇ ਨਾ ਚਾਲਤੇ ਨਹੀਂ ਇਹ ਤੋਂ ਪਹਿਲੀ ਗਲੀ ਅਸੀਂ ਕਹਿੰਦੇ ਪੈਸੇ ਦੇਣੇ
बहुत प्यारी यार, इनी प्यारी खुशबू है ना, बहुत सही घुट देना मैं चंगा दे मैं खाना नहीं क्या नारा लाने फर्क नहीं होंगी नहीं भरावा नारा ला बिलकुल चंगा भला अगला फर्क ही नहीं पिया चार पांच सेकंड करना बस ताजी फुल साजी असि मेहमान है कि बुलावांगे दूसरे जो सिंगर कौन कौन होगा सिंगर तू मैं तो मेन पता सिंगिंग करनी है सलमान ने करनी है सलमान का लेकिन एक मेनू डर भरा ना ले मुशायरा करांगे लाइव ठीक नहीं मुशायरा भी असीं करांगे असीं टी टाइम भी करांगे असीं शुगर मेला भी करांगे असीं लोगां नूं भी स्टेज ते बुलावांगे असीं लोगां दे विच कोल जाके उहनां दे नाल सुहागा भी करांगे दूसरे चार शादियां जायदा मेरे मैं आप कहना एडी केड़ी गल होगी फैसल साहब ऐलान करो सारे सामने की गल पिछली भुल गई मार तेनू मैनू डर
जो भी है मैं बड़ा खुश हो पता क्यों हर बंदा सानू फोन करके कहन डे फैसल साहब मुलाकात करा ए महीने जेक का शो होना चाहिए ताकि उस्ताद जी पूरी दुनिया नूं मिलन जेड़े जेड़े लोग मिलना चाह रहे मोहब्बत करते ने मोहब्बत वंडन वाले होना चाहिए सारे का दिल घटा हो यार सारे मिलन आहो यार सारे का दिल घटा हो लाइव इन्होंने सामने खड़े देखा यार कि अच्छा लगेगा सूगा अभी देखना उन्होंने तो लाइव देखना ना असि देखना ही मिलना ही मिली रही है अपने भरावान सारे सूचना मैं घरों निकले मोटरसाइकिल पिछे कार लगी है मेरे अंडरपास लंघ इधर लंघा कश्मीर पुल दे अगे आ गए उन्होंने ना सुकून का सा लिया ची करके ब्रेक लाई बाहर निकले कहते यार मैं तसली हो गई फैसल भाई मैं सामने देख लिया मैं एंड हो गया पोटू कहते बचपन निकने वैसे की सही सही है उधर कौन गया सी साडा गली चो मैं पट्टी साहब ही कहंदे सलाह ही क्या बाकी ने पट्टी साहब ही कहंदे नहीं उधर बाटे बाटे तो बाहर कई कहन लग रहे ना वो बाटे कहन लग गया को पट्टे कहन लग गए अब्बास बड़ी देर शहजाद जर्नी के अंदर एक दफा इन्हें रिकॉर्डिंग च कहता सी जिस चिन्ह एंकर बनाया ना कहंदा आप देख रहे हैं शहजाद जर्नी अब्बास दा उस्ताद जी निकने में ना पूछो लगे रे गुलाम होगा नहीं नहीं निकने उठा नाम निकने बस चुई फैसल नाम ना आईडी कार्ड की होना चाहिए फैसल है इस तरह ही है फैसल निकने ना आईडी कार्ड फैज रसूल आ दोबारा आई डी कार्ड दो अपना मैं अपना आई डी कार्ड दिखाया दराज चो कार्ड कड़ के देता मैं यार तू मैं पहले ही दे कहना यार फैज रसूल
मैं कोशिश करांगा कि नेक्स्ट जो तो मेरा शनाख्ती कार्ड बनना है ना मैं उसे फैसल रसूल लिखवाऊंगा। तो अडावी के निकले मेरा नाम मोहम्मद अफजाल है। उस्ताद जी ने मेनू दानिश मशहूर किया। ओ माफी दे दे दानिश भला किस तरह उस्ताद जी दस मेनू मेरा फेसबुक वाला नाम उस्ताद जी ने मेरा पाया मेरा उत्थे लिखा अफजाल दानिश। ਉਸਤਾਦ ਜੀ ਨੇ ਮੈਨੂੰ ਜਦੋਂ ਪਹਿਲੀ ਵਾਰੀ ਬੁਲਾਇਆ ਦਾਨਿਸ਼ ਕਹਿ ਕੇ ਹੀ ਬੁਲਾਇਆ ਤੇ ਉਸ ਤੋਂ ਬਾਅਦ ਫਿਰ ਦਾਨਿਸ਼ ਹੀ ਚੱਲੇ। ਡੀਡੀ ਕਹਿੰਦਾ ਜੋ ਹਮਾਯੂ ਸਹੀਦ ਨਹੀਂ ਉਹਦਾ ਨਾਮ ਇੱਕ ਡਰਾਮਾ ਜੀ ਦਾਨਿਸ਼ ਸੀ ਕਹਿੰਦਾ ਮੈਂ ਉਹਦੇ ਵਰਗਾ ਉਸ ਤੋਂ ਪਹਿਲੇ ਨਹੀਂ ਤੇ ਘਰ ਦਾਨਿਸ਼ ਕਹਿੰਦੇ ਜਾਂ ਅਫਜ਼ਾਲ ਕਹਿੰਦੇ ਅਫਜ਼ਾਲ ਕਹਿੰਦੇ ਇਹਦਾ ਭਰਾ ਇੱਕ ਦਿਨ ਮੈਨੂੰ ਪੁੱਛੀ ਜਾਂਦੇ ਸੀ ਦਾਨਿਸ਼ ਕਿੱਥੇ ਗਾ पानी रखो परिंदे वास्ते सर्दियां आ रही साहब जी। हां सर्दियां जी सर्दियां च की पैसे मर जाण यही तो साडियां काम अकलियां ने। सर्दियां च उन्होंने प्यास नहीं लगती। हां जी सर्दियां च गर्मी जिन्ना नहीं होंदा ना भावे। अच्छा परिंदिया का मतलब गर्मिया जो भी बारी पानी पीते हैं सर्दियों दो बारी भी नहीं पीना उन्होंने। अग बालो के वो आके सेकन बेचारे सड़ा लेना अपने धुंद पी पू लेंगे उठ के वापस पैदल जाते हो भाजी अग तो पर सर गए पैदल ही जा रहे भगवान पिछे किरी जा रही है। ਤੁਸੀਂ ਪਾਣੀ ਰੱਖਣ ਦੇ ਉੱਤੇ ਬਨੇਰਿਆਂ ਤੇ ਨਿੱਕੇ ਨਿੱਕੇ ਕੰਬਲ ਰੱਖੋ ਚਿੜੀਆਂ ਲੈ ਕੇ ਸੌਂ। ਸਹੀ ਗੱਲ ਕੌਆ ਜਾ ਕੇ ਉੱਥੇ ਕਹਿਣ ਲੱਗਾ ਭਾਈ ਮੇਰੇ ਬਰਨੌਲਾ ਗਰਮੀਆਂ ਚ ਛੱਤਾਂ ਤੇ ਪਾਣੀ ਸਰਦੀਆਂ ਚ ਵੀ ਰੱਖੋ। ਸਰਦੀਆਂ ਚ ਉਸਤਾਦ ਜੀ ਨਹੀਂ ਸਰਦੀਆਂ ਦਾ ਰਾਜ ਹੈ। ਸਰਦੀਆਂ ਚ ਪਾਣੀ ਰੱਖੋ ਨਿਗਾਹ ਕਰਕੇ ਤਾਂ ਕਿ ਨਹਾ ਲੈਣ ਉੱਥੇ ਆ ਕੇ। ਹਾਂਜੀ ਸਰਦੀਆਂ ਨੂੰ ਨਾ ਇਹ ਜਾਨਵਰ ਛੋਟਾ ਜਿਹਾ ਤੌਲੀਆ ਹੈਂਗਰ ਚ ਨਾਲ ਰੱਖੋ ਚਿੜੀ ਨੇ ਏਡਾ ਛੋਟੀ ਜੀ ਤੌਲੀ ਵਿੱਚ ਫੁੱਲ ਲੱਗਾ ਸਾਈ ਜੀ ਭਲਾਈ ਕਰਨਾ ਉਹਨਾਂ ਨੂੰ ਜਰਾਬਾ ਬਣਾ ਕੇ ਦੇ ਦਿਓ ਗਲਵਸ ਤੇ ਜਰਾਬਾ ਲੈ ਕੇ ਨਾ ਸਾਹ ਜੀ ਉਹਨਾਂ ਦੇ ਆਪਣੀਆਂ ਛੱਤਾਂ ਦੇ ਉੱਪਰ ਛੋਟੇ ਜਿਹੜੇ ਸਵੈਟਰ ਰੱਖੋ। ਛੋਟੀਆਂ ਤੇ ਲਿਖਿਆ ਹੋਏ ਜੀ ਚਿੜੀਓ ਕੇ ਲਈ ਰਾਤ ਹੋ ਤਾਂ ਇਧਰ ਤਸ਼ਰੀਫ ਲਾਏ ਉਗੇ ਇਧਰ ਆਏ ਇੰਜ ਟੈਪ ਦਾ ਨਾ ਪੂਰਾ ਉਹਨਾਂ ਦਾ ਸਵੈਟਰ ਹੋਵੇ ਉਹ ਵਿੱਚੋਂ ਇੰਜ ਕਰਕੇ ਪਾਰ ਕੱਢੇ ਇੱਥੇ ਤੱਕ ਸਵੈਟਰ ਆ ਜੀ ਉਦੋਂ ਵੀ ਪਾਰ ਕੱਢੇ ਤੋਤਾ ਗਾਂ ਦੇ ਕੱਪੜੇ ਪਾ ਕੇ ਭਾਰੀ ਚ ਵੱਜਾ ਹੋਵੇ ਜਾ ਗਾਂ ਨੇ ਰੰਗਬਾਜ਼ੀ ਕਰਨੀ ਸੀ ਇਹਨੇ ਕੋਕਿਆਂ ਵਾਲੀ ਜੈਕਟ ਲਾਈਕ ਕਰਨੀ ਸੀ ਜ਼ਿਆਦਾ ਕਿਉਂਕਿ ਡਿਮਾਂਡ ਸਟੈਂਡ ਤੇ ਹੁੰਦਾ ਕਿਛੇ ਚੀਜ਼ ਬਣੀ ਹੁੰਦੀ ਜੀ ਇਹਨੇ ਭਾਈ ਇਹਨੇ ਜਾਂ ਬਾਗ ਨੇ ਪਛੋਰੀ ਵੀ ਪਾਇਆ ਕਰਨੀ ਸੀ ਉਹਦੇ ਨਾ ਛੋਟੀ ਗੀਟੀ ਦੇ ਆਲੇ ਦੁਆਲੇ ਕੋਈ ਕੋਈ ਬੈਠੇ ਜਿਹੜਾ ਸ਼ੋ ਕੀਤਾ ਨਾ ਅੱਠ ਦਿਨ ਹੋ ਗਏ ਕੋਟੀ ਛਾਪਰ ਚ ਲੈ ਕੇ ਆਂਦਾ ਵਾ ਰਾਤ ਨੂੰ ਜਾਣ ਲੱਗੇ ਬੰਦਾ। ਅੱਛਾ ਮੈਂ ਤੁਹਾਨੂੰ ਐਗਜ਼ਾਮ ਗੱਲ ਦੱਸਾਂ ਪਰਸੋਂ ਜਦੋਂ ਮੈਂ ਮੋਟਰਸਾਈਕਲ ਤੇ ਰਾਤ ਨੂੰ 12-1 ਵਜੇ ਕਿਤੇ ਗਿਆ ਬਾਹਰ ਤੇ ਮੈਨੂੰ ਸੱਚੀ ਮੁੱਚੀ ਠੰਡ ਲੱਗੀ ਕੀ ਕਰਨਾ ਕੋਸ਼ਿਸ਼ ਕਰਨੀ ਐਤਵਾਰ ਮੰਗਲ ਤੇ ਜੁਮੇਰਾ ਜੁਮਾ ਹਫਤਾ ਤੁਸੀਂ ਛੋਟੀਆਂ ਛੋਟੀਆਂ ਕਲੇਜੀਆਂ ਨਾ ਚੌਂਕ ਚ ਲਾ ਕੇ ਬੈਠੇ ਹੁੰਦੇ ਨੇ ਲੋਕ ਉਹ ਸਦਕਾ ਦੇ ਆ ਕਰੋ ਉਸਤਾਦ ਜੀ ਪੂਰੀ ਟੀਮ ਦਾ ਸਦਕਾ ਦੋ ਹਫਤੇ ਚ ਕਿੰਨੇ ਦਿਨ ਹੁੰਦੇ ਨੇ ਸਦਕੇ ਵਾਲੇ ਜਿਹੜੇ ਹਫਤੇ ਵਾਲੇ ਦਿਨ ਵੀ ਦੇ ਦੇਈਦਾ ਐਤਵਾਰ ਪੀਣ ਨੂੰ ਉਸਤਾਦ ਜੀ ਸਦਕੇ ਤੋਂ ਮੈਨੂੰ ਯਾਦ ਆਇਆ ਯੂਨੀਵਰਸਿਟੀ ਗੇਟ ਨੇ ਯੂਨੀਵਰਸਿਟੀ ਨੀ ਯੂਨੀਵਰਸਿਟੀ ਗੇਟ
मजाल आग तो गोश्त चुक लें हूं देखी गल सुनी जरा फिरी जाने उधर फिरी जाने उधर फिरी जाने बैठा वह इंजन भी नहीं कर नॉर्मल बैठा उधर कौवा नहीं आ रहा तू आया वा तू कह यार पंजावा रुपया का गोश्त तू 50 रुपये गोश्त दे के ना ते गोश्त चुके ते ओ ढेज दे बिल्कुल इंज सिट दे जेब चुके चुका हिस्टरी दस दी कां जिहड़ा सब तो ज्यादा समझदार जानवर है। अच्छा यार मैं हिस्टरी मैं देखता रहना हिस्टरी लेकिन कई जगह ते लिखा कां दी उम्र उस तन 20-30 साल हुंदी एक जगह लिखी 500 साल होंगी मैं भी पहले यही सुने जी कां की बड़ी उम्र होंगी सब तो ज्यादा कां जो 500 साल उम्र होंगी वेल मछली की 400-450 साल वेल मछली नहीं उदी होंगी इन उम्र पता नहीं किन्ने हाथी जिडा तो कला दिल आवाज भी बहुत वेल मछली जी पिच ओदी पिच जी वितास की है वितास नहीं सिंगर जो साइंसदान ने कहा कि यह ह्यूमन की पिच ही नहीं गई जी वितास की बड़ा सिंगर है वितास वह भी कोई चीख टैप ही है आवाज उन्होंने कहा वेल मछली की होंगी समुद्र चो जो बोलती है लेकिन है ना उस्ताद जी जो कां है ना सब तो ज्यादा एज ओदी है इन्हें उस्ताद जी जो गोश्त की ढेरी लगे 100 रुपया दे गए ना गोश्त हटा लगा तो 100 रुपये को खो लिया पिछले कान ले बह मरूड़ी रख सियाना वा कदे भी तुसी ये नहीं वेखोगे कि तिब्बी मौत मरिया भाजी हादसे की मौत मरेगा इन्हें हूं क्या 100 दियां पा दे कावा ने ना हूं अद्धा खा लिया इन्हें देखा नहीं क्या यार मेरे को तो पैसे नहीं 100 रुपये है तो उन्हें कहा भाई हूं मिनते दे कां फड़ फड़ के उन्हें लग चुंगलियां मार मन दे चुंगलियां करा करा उन्होंने बार कहना कां फड़ के चढ़ नहीं यार मैं तेन टेक्निकल गल दसी तू कदी देख लेना उन्होंने कां फिर हो गए उतो गोश्त नहीं चुकने तू 100 देना वा सिटर तो उन्होंने गोश्त मैं लगता उस्ताद जी वो कितने ना गिजा निजाम उन्होंने दसिया कि तुम तो बोटी चुके उड़ना वा फिर उत्थे खांदे भी नहीं उड़दे आ उड़ के पिछे उन्हें कोई जगह दसी इतने रखी जानी थाल कि रखो थाल च रखी जाते हैं अगो लिया के फिर थाल लिया के नवा रख दिता ये कोई ऐसा कां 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 की अपनी दुकानदारी कि खा गए हाँ जी सर जी कां तो उदन भी कहा तेज आ बहुत तेज आ यार वाहद कां है छी नहीं करन देगा पहले ही उड़ जाएगा तुसी अजे उड़ जाएगा इन्हें सर जी कां घर ने कहा भी कीमा लै गया इन्हें 100 दे कावान चुकया ना सुटिया कां का गुले कां फड़ फड़ के घुट घुट उन्हें करनी सी झाड़न ली अलहमदुलिल्लाह
ਜਿੰਨਾ ਕੁ ਹੈ ਸੀ ਸਿਸਟਮ ਤੁਸੀਂ ਆਪਣਾ ਮਾਸ਼ਾਅੱਲਾ ਕਰ ਰਹੇ ਹੋ ਚਾਰ ਸ਼ਾਇਦ ਹੀ ਉਹ ਮੈਂ ਵੀ ਆਪਣੀ ਪ੍ਰੋਡਕਟ ਲਾਂਚ ਕਰ ਰਿਹਾ ਉਸ ਦਾ 30 ਰੁਪਏ ਦਾ ਭਾਈ ਗੋਸ਼ਤ ਲੈ ਕੇ ਟੁੱਟਣ ਲੱਗੇ ਸੀ ਫੈਸਲ ਗਲਵਜ਼ ਵਾਲੇ ਹਾਂਜੀ ਸਰ ਜੀ ਅਸਲੀ ਗਲਵਜ਼ ਵਾਲੇ ਹਾਂਜੀ ਸਰ ਕਰਾਚੀ ਵਾਲੇ ਫੁੱਲ ਬਾਜ਼ੂ ਗਲਵਜ਼ ਉਂਗਲਾਂ ਭਾਵੇਂ ਕੱਢ ਲੋ ਭਾਵੇਂ ਵਿੱਚ ਰੱਖ ਲੋ ਬਣਵਾਉਣੇ ਕਿੱਥੋਂ ਛਿਗਿਆਂ ਵਾਸਤੇ ਲਹਿਦਾ ਵੀ ਬਣਾਏ ਨੇ ਛਿਗਿਆਂ ਦੇ ਛੇ ਉਂਗਲੀਆਂ ਦੇ ਲਹਿਦਾ ਨੇ ਆ ਕੇ ਪਤਾ ਕਹਿੰਦਾ ਯਾਰ ਛਿਗਿਆਂ ਦੇ ਗਲਵਜ਼ ਦੇ ਉਹ ਇੱਕ ਕਿਤੇ ਕੱਪੜਾ ਉਂਗਲ ਦਾ ਘੱਟ ਗਿਆ ਅੱਗੇ ਮਟਰ ਛਿੱਲ ਕੇ ਭਾਈ ਮੈਂ ਸੋਚਿਆ ਮੈਂ ਯਾਰ ਕਿਉਂ ਸਾਰੇ ਕਰੀ ਜਾਣ ਦੇ ਤੁਸੀਂ ਉਹ ਬੇਸਿਕ ਉਹ ਜਿਹੜੇ ਤੁਹਾਡੇ ਸ਼ਾਇਦ ਨੀ ਬਣਾਉਂਦੇ ਉਹ ਮੁੰਡੇ ਕਹਿੰਦੇ ਯਾਰ ਸਾਨੂੰ ਕੋਈ ਚੰਗਾ ਜਿਹਾ ਕੰਮ ਕਰਾ ਦੇ ਕਿਹੜੀ ਐਸੀ ਚੀਜ਼ ਕੁਛ ਸਰਦੀਆਂ ਚ ਜਾਂ ਗਰਮੀਆਂ ਕਿਹੜੀ ਐਸੀ ਚੀਜ਼ ਹੋਣੀ ਚਾਹੀਦੀ ਕਿ ਮੋਟਰਸਾਈਕਲ ਤੇ ਫਿਰਦੇ ਵੀ ਪਛਾਣੇ ਨਾ ਬਾਂਦਰ ਟੋਪੀ ਨਿਕਲੀ ਪੂਰੀ ਪੈ ਜਾਂਦੀ ਵਾਕਾਂ ਬਾਹਰ ਹੁੰਦੀ ਕਿਹੜੀ ਜੋੜੀ 100 ਦੀ ਨਹੀਂ ਇੱਕ ਜੋੜੀ ਹੈਂ ਜੋੜੀ ਨਹੀਂ ਇੱਕ ਗਲਵਜ਼ ਹੁੰਦਾ ਦੋਵਾਂ ਥਾਂ ਦਾ ਦੋਵਾਂ ਥਾਂ ਉਹਦਾ ਲੈਦਾ ਉਹਦਾ ਲੈਦਾ ਧਮਕੀ ਵੀ ਲਾਉਣੀ ਕਿਸੇ ਜਾ ਕੰਮ ਕਰ ਜਾ ਕੇ ਯਾਨੀ ਇੰਜ ਵੀ ਕਰਨਾ ਨਾ ਮੈਂ ਕੋਈ ਚਪੇੜ ਨਾ ਖਾ ਲਈ ਇਹ ਹੀ ਕਰਨਾ ਤੁਸੀਂ ਮੋਟਰਸਾਈਕਲ ਤੁਸੀਂ ਇੰਜ ਚਲਾ ਰਹੇ ਆ
ਡਰੈਸ ਵੀ ਇੱਦਾਂ ਦੱਸੇ ਬਾਜੀ ਤੁਸੀਂ ਅੱਜ ਨੂੰ ਜਾਣਾ ਦੋਵੇਂ ਹੱਥ ਪਾ ਕੇ ਤੇ ਗਲਫ ਚ ਪਾ ਲਿਆ ਮੇਰੀ ਗੱਲ ਫਾਈਨਲ ਹੋ ਗਈ ਹੈ ਤਿੰਨ ਮਸ਼ੀਨਾਂ ਲਈਆਂ ਮੈਂ ਗਲਵਸ ਪਾ ਕੇ ਤੇ ਇਥੋਂ ਬਟਨ ਨੀ ਲਾਈਦਾ ਟੱਚ ਕਰਕੇ ਆਪਣੇ ਸੱਟ ਲੱਗਦੀ ਸੀ ਇਹਨਾਂ ਲੜਨਾ ਨੀ ਹੈਗਾ ਉਹ ਪਾ ਕੇ ਜਵੈਣ ਪੀਸਿਆ ਕਰ ਤਾਜੀ ਇਹਨਾਂ ਨੇ ਬਣਾਇਆ ਸੀ ਕੋਕਿਆਂ ਵਾਲਾ ਭਾਈ ਗਲਬਸ ਦੇ ਉੱਤੇ ਲੇਟ ਹੀ ਪਾ ਕੇ ਨਾ ਫਲੀਆਂ ਸੋਟੀ ਕਹਿੰਦੇ ਕੋਕੇ ਗਰਮੀਆਂ ਵਾਸ਼ਨ ਫੇਰ ਦੇ ਗਰਮੀਆਂ ਵਾਲੇ ਬਣਾਵਾ ਪਹਿਲੀ ਲਾਟ ਚ ਫੇਲ ਹੋ ਜਾਣਾ ਇਹਨਾਂ ਨੇ ਸਾਰੇ ਖੱਬੇ ਬਣਾ ਲੈਣੇ ਉਹ ਬੰਦੇ ਕੀ ਕਰੂਗੇ ਇੱਕ ਪੈਰ ਭਾਜੀ ਤੁਸੀਂ ਇਬਤਦਾਈ ਤੌਰ ਤੇ ਕੱਲੀ ਕੱਲੀ ਉਂਗਲ ਦਾ ਦਸਤਾਨਾ ਬਣਾਓ ਜੇ ਇਹ ਕੰਮ ਚੱਲਦਾ ਵਾ ਫੇਰ ਅੱਗੋ ਹੱਥ ਤੱਕ ਰਹੋ ਅੱਛਾ ਇੱਕ ਬੰਦੇ ਨੂੰ ਗਲਵਸ ਵੇਚਣ ਡਿਆ ਤੇ ਉਹਨੇ ਕਿਹਾ ਭਾਜੀ ਸੱਜਾ ਖੱਬਾ ਦਿਓ ਕਹਿੰਦਾ ਭਾਜੀ ਨਹੀਂ ਬਾਂਹ ਲਾਉਣੀ ਗਲਵਸ ਵੇਚ ਰਿਹਾ ਇੱਕੋ ਹੀ ਹੱਥ ਦੇ ਇੱਕੋ ਵਰਗੇ ਤੇ ਇੱਕ ਬੰਦੇ ਨੇ ਕਿਹਾ ਭਾਜੀ ਇਹ ਸੱਜਾ ਖੱਬਾ ਕਹਿੰਦਾ ਨਹੀਂ ਜੀ ਇਹ ਮੈਂ ਇਹ ਖੁਸਿਆਂ ਟੈਪ ਬਣਾਏ ਨੇ ਖੁਸੇ ਨੀ ਜਿਵੇਂ ਇਹਨਾਂ ਦਾ ਖੁਸਿਆਂ ਦਾ ਹਿਸਾਬ ਖੁਸਾ ਵੀ ਜਿੱਧਰ ਮਰਜ਼ੀ ਪਾ ਲਓ ਆਪਣੀ ਬਚਤ ਕੀਤੀ ਭਾਜੀ ਕੱਲੀ ਕੱਲੀ ਨਾਲ ਫੈਸਲ ਤੁਸੀਂ ਇੰਜ ਕਰਕੇ ਦਿਖਾ ਦਿਓ ਮੈਨੂੰ ਨਹੀਂ ਠਹਿਰੋ ਠਹਿਰੋ ਆ ਦੇਖੋ ਆ ਦੋ ਉਂਗਲ ਖੋਲੀਆਂ ਬੰਦ ਕਰੀਆਂ ਇਹ ਕੀ ਸਰ ਜੀ ਇਕੜਾ ਕੋਈ ਕੰਮ ਕਰਕੇ ਦਿਖਾ ਨਹੀਂ ਦੋ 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 ਆ ਦੋ ਦੋ ਇਹ ਤੋਂ ਪਾਏ ਨਾ ਲੋ ਹੋ ਜਾਂਦਾ ਕਰ ਜਿਹੜਾ ਮੈਂ ਤੁਹਾਨੂੰ ਦੱਸਣਾ ਉਹ ਨਹੀਂ ਹੋਣਾ ਤੁਹਾਡੇ ਕਿਹੜਾ ਟੈਂਜ ਕਰੋ ਹੱਥ ਐਵੇਂ ਚੁੰਗਲ ਕਰੋ ਮਤਲਬ ਚੱਲਾ ਕਰੋ ਨਾਲ ਜੋੜੋ ਐ ਉਂਗਲ ਲਾਓ ਚੀਚੀ ਨੂੰ ਇੰਜ ਕਰਕੇ ਲਾਓ ਹੈਲੋ ਐ ਲਾਓ ਹੈਲੋ ਐ ਲਾਓ ਹੈਲੋ ਇਹਨੂੰ ਤੇ ਨਾ ਲਾਓ ਐ ਹਿਲਾਓ ਇਹ ਨਹੀਂ ਲੈਣੀ ਨਹੀਂ ਨਹੀਂ ਬੜੀਆਂ ਗੇਮਾਂ ਹੁੰਦੀਆਂ ਯਾਰ ਬੜੀਆਂ ਗੇਮਾਂ ਲੇਕਿਨ ਉਸਤਾਦ ਜੀ ਚਲੋ ਜੀ ਅੱਛਾ ਖਰਾਦੀਆਂ ਨੂੰ ਦੇਣਗੀਆਂ ਕਹਿੰਦਾ ਗਲਵਸ ਤੋਂ ਉਹਨੇ ਮਾਰਕੀਟਿੰਗ ਕਰਨੀ ਕਹਿੰਦਾ ਭਾਜੀ ਇੱਕ ਉਂਗਲ ਵਾਲਾ ਵੀ ਹੈ ਉਹ ਕਹਿੰਦੇ ਕਿਉਂ ਕਹਿੰਦਾ ਤੁਹਾਡੀ ਉਂਗਲ ਵੱਡੀ ਹੈ ਜਰ ਇੱਕ ਗਲਵਸ ਦਾ ਭਾਈ ਕਿਤੇ ਕਪੜਾ ਵੱਧ ਗਿਆ ਇੱਕ ਬੰਦੇ ਨੇ ਪਾ ਕੇ ਇੱਥੇ ਬੰਨਿਆ ਭਾਈ ਬਾਜੂ ਇੱਕ ਉਂਗਲਾ ਗਲਵਸ ਅੰਪਾਇਰ ਨੂੰ ਦੇਣਗੇ ਕਹਿੰਦਾ ਉਹ ਪਾ ਕੇ ਇੰਜ ਕਰਕੇ ਰੱਖ ਬਸ ਚੌਵੀ ਘੰਟੇ ਭਾਜੀ ਇਹਨੇ ਗਲਵਸ ਬਣਾਇਆ ਤੇ ਅੰਗੂਠਾ ਉਂਜੀ ਖਾਲੀ ਮੈਂ ਕਿਹਾ ਇਹ ਨੀ ਬਣਾਇਆ ਕਹਿੰਦਾ ਇੰਜ ਨੀ ਕਰਨਾ ਇਹਨੇ ਭਾਜੀ ਸਪੈਸ਼ਲ ਬੈਂਕਿੰਗ ਵਾਸਤੇ ਲੈਣਾ ਗਲਵਸ ਬਣਾਏ ਨੇ ਉਹਨਾਂ ਦੇ ਅੱਗੋਂ ਪੋਟੇ ਕੱਟੇ ਨੇ ਜਾਨਵਰਾਂ ਦਾ ਖਿਆਲ ਕਰੋ ਠੀਕ ਹੈ ਜੀ ਬਿੱਲੀਆਂ ਵਿਚਾਰੀਆਂ ਠੰਡਾਂ ਦੇ ਵਿੱਚ ਉਹਨਾਂ ਲਈ ਖੁੱਡੇ ਬਣਾਓ ਖੁੱਡਿਆਂ ਦੇ ਅੰਦਰ ਛੋਟੇ ਛੋਟੇ ਬਲਬ ਲਾਓ ਹੀਟ ਆਪਾਂ ਨੇ ਤੈਨੂੰ ਪਤਾ ਹੁਣ ਸਰਦੀਆਂ ਆਉਣੀਆਂ ਨਾ ਜਿਹਨਾਂ ਨੇ ਪਰਿੰਦੇ ਰੱਖੇ ਨੇ ਉਹ ਕੀ ਕਰਦੇ ਭਲਾ ਪਰਿੰਦੇ ਦੇ ਅੰਦਰ 60 ਵਾਰ ਦਾ ਨਾ ਇੱਕ ਬਲਬ ਲਾ ਦਿੰਦੇ ਕੁੱਕਰ ਚ ਇਹਨੇ ਚੂਚੇ ਰੱਖੇ ਉੱਥੇ ਹਾਂ ਬਲਬ ਲਾ ਦਿੰਦੇ ਆ ਦਰਜਾ ਦਰਜਾ ਰਾਤ ਉਹ ਹੀਟ ਰਹਿੰਦੀ ਉਹਨਾਂ ਨੂੰ ਉਸ ਬਲਬ ਦੀ ਵਜ੍ਹਾ ਤੋਂ ਸਹੀ ਇਹਨੇ ਚੂਚੇ ਰੱਖੇ
ਉੱਥੇ ਹਜ਼ਾਰ ਵਾਟ ਦਾ ਬਲਬ ਲਾਤਾ, ਉਹ ਸਾਰੇ ਹੀ ਸੜ ਗਏ ਸਵੇਰੇ ਜਾਨਵਰਾਂ ਤੇ ਹਾਥੀ ਸ਼ੇਰਾਂ ਤੇ ਉਹਨਾਂ ਵਾਸਤੇ ਕੁਛ ਸਰਦੀਆਂ ਦਾ ਇੰਤਜ਼ਾਮ ਕਰ, ਪਤਾ ਕੀ ਹਾਂਜੀ ਉਹਨਾਂ ਨੂੰ ਵਰੀ ਵਰੀ ਦੇ ਉਹਨਾਂ ਨੂੰ ਨਾਲ ਕੇ ਸ਼ੱਕ ਦੇ ਗਿਆ। ਇੱਕ ਬੰਦਾ ਫਰੀ ਫੈਸਲ ਭਾਈ ਨੂੰ ਕਹਿੰਦਾ ਯਾਰ ਇੱਧਰ ਆ ਭਰੀ ਦੇਖੀਏ, ਉਹਨੂੰ ਕਹਿੰਦਾ ਇੱਧਰ ਆ ਤੂੰ ਮੇਰੀ ਗ੍ਰਿਫਤਾਰੀ ਦੇ। ਬਹੁਤ ਸਾਰੇ ਲੋਕ ਫੈਸਲ ਸਾਹਿਬ ਨੂੰ ਕਹਿ ਕਹਿ ਕੇ ਹਟ ਗਏ ਨੇ ਸਿਮਰਨ ਵਾਲੀ ਸਟੋਰੀ ਜੀ, ਇਹ ਨਹੀਂ ਬਣਾਉਂਦਾ ਯਾਰ ਭਾਈ ਮੈਂ ਕੀ ਕਰਾਂ, ਤੁਹਾਨੂੰ ਪਤਾ ਥੱਲੇ ਇੰਨੇ ਕਮੈਂਟਸ ਲੋਕ। ਅੱਛਾ ਮੈਨੂੰ ਇਹ ਦੱਸੋ ਸਾਜੀ, ਜਦੋਂ ਟਾਂਗੇ ਖਤਮ ਹੋਏ ਨੇ ਤੇ ਘੋੜੇ ਕਿੱਥੇ ਗਏ ਸਾਰੇ? ਘੋੜੇ ਬਾਕੀ ਸਵਾਲ ਆ, ਟਾਂਗੇ ਇੰਨੀ ਤਦਾਦ ਸੀ ਟਾਂਗੇ ਜਿੰਨੇ ਚਿੰਗਚੀ ਨੇ ਨਾ ਇੰਨੇ ਟਾਂਗੇ ਸਨ, ਕਿੱਥੇ ਗਏ ਨੇ ਘੋੜੇ ਨੂੰ ਡਾਂਸ ਕਰਾਇਆ, ਹੁਣ ਘੋੜਾ ਵੀ ਲੱਗਾ। ਇੱਕ ਮਿਸਾਲ ਕੋਚਵਾਨ ਨੇ ਚਿੰਗਜੀ ਲੈ ਲਿਆ, ਕੋਚਵਾਨ ਨੇ ਰਕਸ਼ਾ ਲੈ ਲਿਆ, ਹੋਰ ਡਰਾਈਵਰ, ਘੋੜਾ ਕਿੱਥੇ ਗਿਆ? ਘੋੜੇ ਨੂੰ ਘੋੜਾ ਲੱਭੋ ਕਿੱਥੇ? ਦੌੜਾਂ ਲਾਉਂਦੇ ਜਿਹੜੇ ਉਹ ਤੇ ਅੱਗੇ ਵੀ ਹੈਗੇ ਸੀ ਜਦੋਂ ਟਾਂਗੇ ਚੱਲਦੇ ਸੀ ਦੌੜਾਂ ਵਾਲੇ, ਉਦੋਂ ਵੀ ਹੁੰਦੇ ਸੀ ਬੱਗੀਆਂ ਚ ਲੱਗ ਗਏ ਸਾਜੀ, ਬੱਗੀਆਂ ਵਾਲੇ ਵੀ ਉਦੋਂ ਹੁੰਦੇ ਸੀ। ਉਹ ਬੱਗੀ ਚ ਸਿਰਫ ਇੱਕ ਸੂਸੀ, ਬੱਗੀ ਚ ਜਦੋਂ ਵੀ ਘੋੜਾ ਹੋਏਗਾ ਚਿੱਟੇ ਰੱਖਦਾ ਹੋਏਗਾ। ਆਹ ਸਹੀ ਗੱਲ। ਅੱਛਾ ਇਹ ਮੈਨੂੰ ਲੱਗਦਾ ਬੋਸਕੀ ਵਾਲੇ ਲੈ ਗਏ, ਬੋਸਕੀ ਘੋੜੇ, ਹਾਂ ਬੋਸਕੀ ਵਾਲੇ ਨਾ ਆ ਦੋ ਘੋੜੇ ਬੋਸਕੀ, ਉਹਨਾਂ ਘੋੜੇ ਵਧਾ ਲਏ ਛੇ ਘੋੜਾ ਕਰ ਲਏ ਅੱਠ। ਲੇਕਿਨ ਕਈ ਘੋੜੇ ਇਸ ਟਾਈਮ ਉਹ ਸਾਜੀ ਮਾਸ਼ਾਅੱਲਾ ਬਹੁਤ ਅੱਛੇ ਖਾਨਦਾਨੀ, ਬੜੇ ਨਸਲੀ ਹੁੰਦੇ, ਇੱਕ ਅਰਾਬਿਕ ਘੋੜੇ ਲੈਂਦਾ ਹੁੰਦੇ ਆ, ਅਰਾਬਿਕ ਘੋੜੇ, ਉਹਨਾਂ ਦੀ ਪੂੰਛ ਹੀ ਦਾ ਜਵਾਬ ਨਹੀਂ। ਮੇਰਾ ਮੈਂ ਹਾਰਸ ਲਵਰ ਹਾਂ, ਸਹੀ ਮੈਂ ਹਾਰਸ ਲਵਰ ਵੀ ਹੈਗਾ ਵਾ, ਹਾਰਸ ਵੀ ਫੈਸਲ ਲਵਰ ਹੀ ਹੁੰਦੇ। ਅੱਛਾ ਅਰਾਬਿਕ ਘੋੜਾ ਜਿਹੜਾ ਨਾ ਉਹਦੀ ਪੂੰਛ ਬਹੁਤ ਖੂਬਸੂਰਤ, ਜਿਹਨੂੰ ਅਸੀਂ ਦੁੰਮ ਕਹਿੰਦੇ ਹਾਂ ਟੇਲ। ਬਾਜੀ ਬੜੇ ਬੜੇ ਮਹਿੰਗੇ, ਦੁਨੀਆਂ ਦਾ ਸਭ ਤੋਂ ਮਹਿੰਗਾ ਜਾਨਵਰ ਘੋੜਾ ਵਾ। ਅੱਛਾ ਜੀ, ਹਾਂਜੀ ਔਰ ਤਾਕਤਵਰ ਵੀ ਬਹੁਤ ਆ ਸਾਰੇ, ਮਹਿੰਗਾ ਤਾਂ ਮਹਿੰਗਾ ਜਾਨਵਰ ਜਿਹੜੇ ਹੁੰਦੇ ਨੇ, ਮਹਿੰਗਾ ਤੋਂ ਮਹਿੰਗਾ ਦੁਨੀਆਂ ਦਾ ਘੋੜਾ ਵਾ। ਇੱਕ ਗੋਲਡਨ ਬਿਲੀਅਨ ਬਿਲੀਅਨ ਚ ਸਹੀ ਸ਼ੇਖ ਨੇ ਰੱਖਿਆ ਜਿਹੜਾ ਦੁਬਈ ਦੇ ਵਿੱਚ, ਉਹਦਾ ਘੋੜੇ ਦੀ ਕੀਮਤ 80,000 ਡਾਲਰ ਆ, 80,000 ਦਿਰਹਮ ਬੰਦੇ ਨੇ ਰੱਖਿਆ ਤੇ ਉਹ ਨੀ ਜਿਹੜਾ ਹੁੰਦਾ ਉਹ ਕੀ ਉਹਨੂੰ ਕਹਿੰਦੇ ਨੇ ਯਾਰ ਉਹ ਜਿਹਦੇ ਨਾਲ ਔਰਤਾਂ ਕਰਦੀਆਂ ਨੇ ਸਟੇਟਰ, ਬਈ ਸਟੇਟਰ ਨਾਲ ਉਹਦੇ ਵਾਲ ਸੈੱਟ ਹੁੰਦੇ ਨੇ, ਸਾਰੇ ਵਾਲ ਲਾ ਤੇ ਕਹਿੰਦਾ ਵੇਖੇ ਹੁਣ ਉਹਦੀ ਧੌਣ ਮੋਟੀ ਹੁੰਦੀ ਖੂਬਸੂਰਤੀ। ਭਰਾਵਾ ਘੋੜੇ ਨਾ ਕਿੰਨੀ ਖੂਬਸੂਰਤੀ, ਸਿਰਫ ਘੋੜਾ ਪੂਰਾ ਜਹਾਜ਼ ਦੇ ਵਿੱਚ ਸਾਰਾ ਟਿਕਟ ਖਰੀਦੀ ਬੰਦੇ ਨੇ, ਪਾਕਿਸਤਾਨ ਦਾ ਬੰਦਾ ਹੀ ਉਹਨੇ ਪੂਰਾ ਜਹਾਜ਼ ਜਿਹੜਾ ਨਾ ਉਹਦਾ ਬੁੱਕ ਕਰਾਇਆ, ਸਿਰਫ ਉਹਦੇ ਦੋ ਘੋੜੇ ਆਣੇ ਸੀ, ਮੁਰੱਬਾ ਖਾਂਦੇ ਸੀ ਘੋੜੇ, ਦੇਸੀ ਘਿਓ, ਠੀਕ ਹੈ, ਉਹਨੂੰ ਦੁਪਹਿਰੇ ਸਵੇਰੇ ਤੂੰ ਨਾਸ਼ਤਾ ਦੇਣਾ ਨਾ ਘੋੜੇ ਨੂੰ, ਉਹਨੇ ਪਹਿਲੇ ਸੁਣ ਆਇਆ, ਉਹਨੇ ਕਿਹੜਾ ਨਹੀਂ ਬਈ ਮੁਰੱਬਾ ਖਾਣਾ, ਫੈਸਲ ਭਾਈ ਇੱਧਰੋਂ ਲੰਘ ਆ ਵੀ ਘੋੜੇ ਨੇ ਕੋਈ ਛੱਡਿਆ ਕਿ ਨਹੀਂ। ਅੱਛਾ ਸੂਜੀ ਦਾ ਕਿੰਨੇ ਦਾ ਸ਼ੈਂਪੂ? 6800 ਰੁਪਏ ਦਾ, ਕੋਈ ਗੱਲ ਨੀ, ਓਕੇ ਟਾਈਮ ਪੂਰਾ ਹੋ ਗਿਆ ਪ੍ਰੋਗਰਾਮ ਦਾ, ਨਾਜ਼ਰੀਨ ਫਿਰ ਇੱਕ ਕਰੀ 2500 ਟਿਕਟ, 25 ਤਰੀਕ 0 ਤੋਂ 1 5 ਸਾਲ ਤੱਕ ਦਾ ਬੱਚਾ ਫਰੀ, 5 ਤੋਂ 10 ਦਾ ਹਾਫ, 10 ਤੋਂ ਉੱਪਰ ਪੂਰੀ ਟਿਕਟ, ਠੀਕ ਹੈ ਜੀ। ਬਜ਼ੁਰਗਾਂ ਨੂੰ ਕੋਈ ਪੈਕੇਜ
ਬਜ਼ੁਰਗ ਰਹਿ ਨਹੀਂ ਦੇਣ, ਬਜ਼ੁਰਗਾਂ ਨੇ ਕੀ ਕਰਨਾ ਨਾਲੇ ਭਾਈ ਜਿਹੜਾ ਵੀ ਨਾ ਉਹ ਜੀਮੇਲ ਤੇ ਆਉਣਾ ਹੀ ਬੁਕਿੰਗ ਉਹਦੀ। ਆਹੋ ਲੈ ਹੁਣ ਬਜ਼ੁਰਗਾਂ ਨੂੰ ਰਹਿਣ ਦੇ ਇਸ ਤੋਂ ਚਾਰ ਚੋ ਤੇ ਸਰਫ ਤੋਂ ਘੱਟ ਗਏ ਕੰਮ ਤੇ ਹੁਣ ਇਧਰੋਂ ਓਏ ਉਹਨਾਂ ਦਾ ਕਜ਼ਨ ਆ ਇਹਨਾਂ ਇਦਾਂ ਹੀ ਕਰ ਬਜ਼ੁਰਗ ਵੀ ਆਉਣ ਜਵਾਨ ਵੀ ਆਉਣ ਸਾਰੇ ਜਵਾਨ ਹੀ ਨੇ ਬਜ਼ੁਰਗ ਦਿਲ ਹੋਣਾ ਚਾਹੀਦਾ ਜਵਾਨ ਉਮਰਾਂ ਚ ਕੀ ਰੱਖਿਆ ਉਮਰਾਂ ਤੇ ਪੁੱਛਦੇ ਨਦਾਨ ਉਮਰਾਂ ਚ ਕੀ ਰੱਖਿਆ। ਠੀਕ ਹੈ ਜੀ ਮਿਸਟਰ ਸਜਾਦ ਜਿਹੜੀ ਥੱਲੇ ਈਮੇਲ ਚੱਲ ਰਹੀ ਹੈ ਇਸ ਈਮੇਲ ਦੇ ਉੱਪਰ ਬੁਕਿੰਗ ਨਿਜ਼ਾਮ ਠੀਕ ਹੈ ਜੀ ਤੇ ਉਸ ਤੋਂ ਬਾਅਦ ਫਿਰ 5-7 ਦਿਨਾਂ ਚ ਅਸੀਂ ਕੁਆਂਟਿਟੀ ਦੇਖਦੇ ਹਾਂ ਵੀ ਕਿੰਨੀਆਂ ਟਿਕਟਾਂ ਸੇਲ ਹੋਈਆਂ ਨੇ ਕਿੰਨੇ ਬੰਦੇ ਆ ਗਏ ਨੇ ਉਸ ਹਿਸਾਬ ਨਾਲ ਫਿਰ ਕਰ ਲਾਂਗੇ। ਠੀਕ ਹੈ ਜੀ ਠੀਕ ਹੋ ਸਰ ਲਵ ਯੂ ਥੈਂਕ ਯੂ ਆਪਣਾ ਖਿਆਲ ਰੱਖੋ ਅੱਲਾ ਹਾਫਿਜ਼।